हाँ जी बच्चों, आज का जिहड़ा मेरा वीडियो है वो ईटीटी सेकंड ईयर दे स्टूडेंट्स लिए अपना कॉग्निशन लर्निंग जिहड़ा हैगा सब्जेक्ट चल रहा सी ओहदे विच अपना जिहड़ा हैगा आपां चैप्टर नंबर 6 कर रहे हैं। अज चैप्टर नंबर 6 हैगा खेड, जिहनूं आपां इंग्लिश दे विच प्ले कहने हैं। सब तो पहला खेड या प्ले हुंदा की है? जिहड़ी खेड या प्ले उहदा अर्थ हुंदा स्वै प्रतिक्रिया। स्वै प्रतिक्रिया मतलब वह चीजा जिहड़ियां किसी द्वारा सिखाईआं नहीं जांदियां, ऑटोमैटिकली अपने अंदरों आउंदियां। हुण इक खेडना, बच्चे नूं कोई खेडना सिखाया थोड़ा ना जांदा, छोटा बच्चा हुंदा उहदे सामने चीजां रख दो, अपने आप ही उहनां नूं काउंट करना, सिटना, अपने आप किवें ना किवें अपने मन परचावे दे नाल उस अकॉर्डिंग अपनी एक्टिविटीज परफॉर्म करन लग जांदा, भज के एक दूजे नूं फड़ना। यह सारियां की है, यह खेडां जिहड़ियां हुंदियां हैगियां अपने आप ऑटोमैटिकली प्रक्रिया, स्वै प्रक्रिया जिहड़ी खुद ब खुद ही बच्चों के अंदरों आउंदी है, सिखाई नहीं जांदी। हुण खेडां दे विच की है, बच्चों नूं बहुत ज्यादा आनंद मिलता है, तां ही यह प्रतिक्रिया अंदरों आउंदी है, आनंदमई प्रतिक्रिया हुंदी है, उस नाल बच्चों नूं खुशी मिलती है, बच्चों की एनर्जी जी वधिया डिवेलप होंगी है। जो बच्चा एक्टिविटीज दे विच खेडदा है, एक्टिविटीज दे पार्टिसिपेट करदा है, तो उहदे विच जिहड़ी एनर्जी हुंदी है काम करन दी, वह बहुत ज्यादा डिवेलप हो जाती है। तो खेड संबंधी जिहड़ियां क्रियावां उह की हुंदियां, किहड़ियां क्रियावां होंदियां? नाच करना भी एक खेड की क्रिया दे विच आ जांदा है, कोई ड्रामा खेडना या कोई संगीत कलावां दे विच भाग लेना, यह सारियां अपनियां खेड क्रियावां। जरूरी नहीं है कोई उछल कूद करना, कोई फुटबॉल खेले, क्रिकेट खेले, वह खेड क्रियावां दे विच आणगियां। जिहड़ी नाच, ड्रामा, संगीत, यह भी अपनी खेड क्रियावां का एक हिस्सा होंदा है। हुण आपां कर रहे हैं करैक्टरिस्टिक्स ऑफ प्ले, खेड दीआं की विशेषतावां। खेड की विशेषता सब तो पहली है कि सुभाविक प्रक्रिया, मैं तुहानूं हुणे दस के चुकी हाँ, खेड की एक सुभाविक प्रक्रिया है जिहड़ी बच्चे दे विच ऑटोमैटिकली आउंदी है, यह किसी तो सिखाई या सिखी नहीं जाती। बच्चा ऑटोमैटिकली खेडना चीजां नूं सिख लैंदा, क्यों? क्योंकि उहनूं इहदे विच खुशी मिलती है, एनर्जी डिवेलप होंगी है, दूजे नाल मिलके खेलना, कल्ले भी इंडिविजुअल भी खेल सकता है, दूसरे के ग्रुप दे विच भी खेल सकता है, डिपेंड करता है बच्चा किस तरह खुशी नूं महसूस करता है। सेकंड, शरीरिक ते मानसिक। हां जिहड़ी इह खेड है इह की अपने शरीरिक ते मानसिक दोनों दे बच्चों के विकास दे विच बहुत ज्यादा ही महत्वपूर्ण भूमिका निभाउंदी है। देखो जदों बच्चा खेड दे विच भाग लैंदा तां उहदा फिजिकल डिवेलपमेंट देखो हुंदी है, खेडूगा, उठूगा, बैठूगा, भजूगा, तां इह सारियां प्रतिक्रियावां उहदी की है शरीरक फिजिकल डिवेलपमेंट दे विच इक बहुत वड्डा हिस्सा पाउंदी है। उस तों इलावा बच्चे की मानसिकता भी बहुत सही तरीके नाल डिवेलप हुंदी है, क्यों? क्योंकि जदों बच्चा खेडदा चीजां नूं सोचदा तां उहदी मानसिकता दा भी किते ना किते प्रभाव जिहड़ा हैगा खेड दे विच आपां नूं देखण नूं मिलदा है। नैक्सट इज इक पूरी क्रिया। खेड की है भी एक अधूरी क्रिया नहीं है, एक पूरी क्रिया है जिहदे विच बच्चा एक फुल एक्टिविटी नूं परफॉर्म करता है। बच्चा देखो एक घंटे तक खेलता रहता है पूरा, जे बच्चे नूं ब्लॉक देते उहनूं कोई एक्टिविटी देती हाउस बनाना तो पूरा हाउस बनाता, मतलब एक क्रिया नूं पूरा रूप विच जिहड़ा परफॉर्म करता उहनूं आपां खेड कहिंदे हां। एक अधूरी क्रिया नहीं है, पूरी क्रिया जिहड़ी बच्चे दे पूर्ण विकास दे विच एक बहुत वड्डा हिस्सा पाउंदी है। नैक्सट इज गुप्त आदेश नहीं। भी देखो आदेश नहीं कह सकते, उद्देश कह सकते। खेड के पिछे कोई गुप्त उद्देश नहीं होंगे बच्चे के, कोई एम गुप्त एम तो नहीं है। खेड से आप क्यों? बच्चे को खुशी मिलती है, उसका टाइम पास होंगे, इंजॉय फील करता है, बौद्धिक मानसिक विकास होंगे, तो ना ही आप फोर्सफुली बच्चे को खिलाते हैं, बच्चा खुद ही ऑटोमैटिकली खेडा पसंद करता है। तो खेड के पिछे कोई गुप्त उद्देश नहीं होंगे, खेडना बच्चे की मानसिकता के बौद्धिक शरीरक विकास के नाल ही लिंक होंगे। मुख उदेश की होंगे? मुख उदेश आनंद की प्राप्ति। क्यों खेडते हैं भी अपना? खेड का जो मुख एम होंगे आनंद की प्राप्ति, खुशी महसूस करना। बहुत ज्यादा जो बच्चे के कोई प्रेशर है, स्टडी का प्रेशर है, या किसी होर चीज गल्ला मतलब सीख नहीं पा रहा, तो उन्होंने चीजा तो मुक्ति की है खेड। खेड के नाल की है आनंद की प्राप्ति होंगी आप जिड़िया, मतलब क्योंकि उस कोई फाउंडेशन नहीं होंगी, चीजा सीखना नहीं पैंता, आप अपनी मानसिकता के प्रभाव के चीजा अपनी खुशी के नाल करते हैं। इसलिए खेड का मुख उद्देश आनंद की प्राप्ति करना होंगे, खुशी की प्राप्ति करना ही होंगे है। नैक्सट की है ऊर्जा देंदे है, ये अपा ऊर्जा मतलब एनर्जी देंदे है, ठीक है ना। जो आप खेडते हैं उठते हैं बैठते हैं एक्टिविटीज परफॉर्म करते हैं तो उसके नाल अपनी एनर्जी शक्ति की होंगी है, डिवेलपमेंट होंगी है। नैक्सट इज प्रेरणा का सोमा, मोटिवेशन, सोर्स ऑफ मोटिवेशन, मोटिवेट करता है अपन। मोटिवेट की करता है? जे आप सपोज कोई किसी बच्चे नाल गेम खेलते हैं, किसी गेम के हार भी जाने तो उसके अपन मोटिवेशन मिलती है भी नैक्सट टाइम आप खेलेंगे इस चीज को जितेंगे, तो गेम स्पिरिट बच्चे जी है पैदा हो जाती है। फुर्ती पैदा करना, फुर्ती पैदा होंगी है भी, एक्टिवनेस होंगी है बच्चे दे विच आंदी है एक्टिवनेस, जब आप खेलते हैं तो अपने ऑटोमैटिकली एक्टिवनेस आंदी है। जे अपने लेजीनेस है
ਉਹ ਉੱਡ ਜਾਂਦੀ ਹੈ ਪਰਾਂ ਚਲੀ ਜਾਂਦੀ ਹੈ ਆਪਾਂ ਖੇਡ ਦੇ ਵਿੱਚ ਟੋਟਲੀ ਇਨਵੋਲਵ ਹੋ ਜਾਂਦੇ ਹਾਂ ਸੋਚਦੇ ਹਾਂ ਵੀ ਇਹਨੂੰ ਕਿਵੇਂ ਕਰਨਾ ਮਾਨਸਿਕ ਤੌਰ ਤੇ ਆਪਾਂ ਕਿਵੇਂ ਜਿੱਤ ਸਕਦੇ ਹਾਂ ਜਾਂ ਐਨਰਜੀ ਲਗਾ ਕੇ ਕਿਵੇਂ ਜਿੱਤ ਸਕਦੇ ਹਾਂ ਤਾਂ ਲੇਜ਼ੀਨੈਸ ਬਹੁਤ ਦੂਰ ਦੂਰ ਤੱਕ ਤੇ ਆਉਂਦੀ ਬੱਚੇ ਦੇ ਵਿੱਚ ਇੱਕ ਫੁਰਤੀ ਜਿਹੜੀ ਐਕਟਿਵਨੈਸ ਹੈ ਉਹ ਆਪਾਂ ਨੂੰ ਵੇਖਣ ਲਈ ਮਿਲਦੀ ਹੈ ਇਹ ਸੀਗੀਆਂ ਕਰੈਕਟਰਿਸਟਿਕਸ ਜਿਹੜੀਆਂ ਸੀਗੀਆਂ ਖੇਡ ਦੀਆਂ ਹੁਣ ਆਪਾਂ ਕਹਾਂਗੇ ਕਰੈਕਟਰਿਸਟਿਕਸ ਆਫ ਚਿਲਡਰਨ ਪਲੇ ਵਿਸ਼ੇਸ਼ਤਾਵਾਂ ਜਿਹੜੀਆਂ ਕਰਾਂਗੇ ਬੱਚਿਆਂ ਦੀ ਕਰੈਕਟਰਿਸਟਿਕਸ ਆਫ ਚਿਲਡਰਨ ਪਲੇ ਚਿਲਡਰਨ ਪਲੇ ਸਭ ਤੋਂ ਪਹਿਲੀ ਕਰੈਕਟਰਿਸਟਿਕ ਕੀ ਹੈ ਆਪਣੀ ਕਿਰਿਆਸ਼ੀਲਤਾ ਹੁਣੇ ਡਿਸਕਸ ਕੀਤੀ ਆਪਾਂ ਕਿਰਿਆਸ਼ੀਲਤਾ ਬੱਚੇ ਦੇ ਵਿੱਚ ਆ ਜਾਂਦੀ ਹੈ ਐਕਟਿਵਨੈਸ ਆ ਜਾਂਦੀ ਹੈ ਜਦੋਂ ਕੋਈ ਬੱਚਾ ਗੇਮ ਖੇਲਦਾ ਤਾਂ ਕੀ ਹੁੰਦਾ ਪੈਸਿਵ ਨਹੀਂ ਹੁੰਦਾ ਇਹਨੇ ਵੀ ਲੇਜ਼ੀ ਬਣ ਕੇ ਸੁਸਤ ਬਣ ਕੇ ਬੈਠਾ ਕਿਰਿਆਸ਼ੀਲ ਹੋ ਕੇ ਐਕਟਿਵ ਹੋ ਕੇ ਚੀਜ਼ਾਂ ਦੇ ਵਿੱਚ ਪਾਰਟਿਸਪੇਟ ਕਰਨਾ ਸਿੱਖਦਾ ਜਦੋਂ ਉਹ ਖੇਡਦਾ ਤਾਂ ਸੈਕਿੰਡ ਸਾਹਸੀ ਅਤੇ ਖਤਰਨਾਕ ਦੇਖੋ ਜੇ ਬੱਚਾ ਕਿਸੇ ਗੇਮ ਦੇ ਵਿੱਚ ਪਾਰਟਿਸਪੇਟ ਹੀ ਨਹੀਂ ਕਰ ਰਿਹਾ ਨਾ ਤਾਂ ਉਹਦੇ ਵਿੱਚ ਕੋਈ ਸਾਹਸ ਹੋਊਗਾ ਨਾ ਹੀ ਉਹ ਕਿਸੇ ਡੇਂਜਰ ਨੂੰ ਫੇਸ ਕਰ ਪਾਊਗਾ ਜਿਹੜਾ ਬੱਚਾ ਗੇਮ ਦੇ ਵਿੱਚ ਖੇਡਦਾ ਉਹਦੇ ਵਿੱਚ ਇੱਕ ਅਲੱਗ ਹੀ ਇਮਿਊਨ ਸਿਸਟਮ ਹੁੰਦਾ ਇੱਕ ਅਲੱਗ ਹੀ ਆਪਾਂ ਨੂੰ ਸਾਹਸ ਦੇਖਣ ਨੂੰ ਮਿਲਦਾ ਤੇ ਉਸ ਤੋਂ ਇਲਾਵਾ ਚੈਲੰਜਸ ਨੂੰ ਕਿਵੇਂ ਫੇਸ ਕਰਨਾ ਖਤਰਿਆਂ ਨੂੰ ਕਿਵੇਂ ਫੇਸ ਕਰਨਾ ਉਹ ਵੀ ਬੱਚਾ ਸਿੱਖਦਾ ਜਿਹੜਾ ਬੱਚਾ ਗੇਮ ਦੇ ਵਿੱਚ ਪਾਰਟਿਸਪੇਟ ਕਰਦਾ ਥਰਡ ਇਜ਼ ਸੰਚਾਰ ਕਮਿਊਨੀਕੇਸ਼ਨ ਦਾ ਬਹੁਤ ਵਧੀਆ ਸਾਧਨ ਹੈ ਵੀ ਗੇਮ ਜਦੋਂ ਆਪਾਂ ਗੇਮਸ ਖੇਡਦੇ ਹਾਂ ਤਾਂ ਬਹੁਤ ਸਾਰੇ ਬੱਚਿਆਂ ਦੇ ਨਾਲ ਆਪਾਂ ਮਿਲ ਜੁਲ ਕੇ ਖੇਡਦੇ ਹਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਸਹਿਯੋਗ ਕਰਦੇ ਹਾਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਉਹਨਾਂ ਤੋਂ ਸਿੱਖਦੇ ਹਾਂ ਤਾਂ ਕਮਿਊਨੀਕੇਸ਼ਨ ਦਾ ਇੱਕ ਬਹੁਤ ਵੱਡਾ ਜਿਹੜਾ ਹੈਗਾ ਸੰਚਾਰ ਹੈਗਾ ਜਿਹੜਾ ਕਮਿਊਨੀਕੇਸ਼ਨ ਦਾ ਬਹੁਤ ਵੱਡਾ ਸਾਧਨ ਮੰਨਿਆ ਜਾ ਸਕਦਾ ਹੈ ਨੈਕਸਟ ਆਨੰਦਦਾਇਕ ਹੁੰਦੀ ਹੈ ਬਈ ਇੰਜੋਏਬਲ ਹੁੰਦੀ ਹੈ ਕਿਉਂ ਖੇਡਦੇ ਹਾਂ ਪਹਿਲਾਂ ਹੀ ਡਿਸਕਸ ਕਰ ਚੁੱਕੇ ਹਾਂ ਇੰਜੋਏ ਆਪਾਂ ਨੂੰ ਖੁਸ਼ੀ ਮਿਲਦੀ ਹੈ ਬੱਚੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਦੇ ਆ ਜਦੋਂ ਉਹ ਖੇਡਦੇ ਆ ਤਾਂ ਇਹ ਕੀ ਹੈ ਇੱਕ ਆਨੰਦਦਾਇਕ ਕਾਰਜ ਆਪਾਂ ਕਹਿ ਸਕਦੇ ਹਾਂ ਕੇਂਦਰਤਾ ਬਣ ਜਾਂਦੀ ਹੈ ਬਈ ਆਪਣੀ ਫੋਕਸ ਕਰਨਾ ਸਿੱਖ ਜਾਂਦੇ ਆਪਾਂ ਚੀਜ਼ਾਂ ਦੇ ਨਾਲ ਠੀਕ ਹੈ ਨਾ ਫੋਕਸ ਲਾਈਫ ਦੇ ਵਿੱਚ ਕਿਸੇ ਵੀ ਚੀਜ਼ ਨੂੰ ਅਚੀਵ ਕਰਨ ਲਈ ਉਸ ਚੀਜ਼ ਤੇ ਫੋਕਸ ਕਰਨਾ ਬਹੁਤ ਜ਼ਰੂਰੀ ਹੈ ਜੇ ਆਪਾਂ ਚੀਜ਼ ਤੇ ਫੋਕਸ ਕਰਦੇ ਆਪਣੀ ਕੇਂਦਰਤਾ ਮਤਲਬ ਮੇਨ ਪੁਆਇੰਟ ਹੀ ਆਪਾਂ ਇਹ ਹੁੰਦਾ ਵੀ ਮੈਂ ਇਹ ਚੀਜ਼ ਲੈਣੀ ਹੈ ਕਿਵੇਂ ਨਾ ਕਿਵੇਂ ਤਾਂ ਜਦੋਂ ਆਪਾਂ ਫੋਕਸ ਕਰਨਾ ਸਿੱਖ ਜਾਂਦੇ ਆ ਤਾਂ ਆਪਾਂ ਚੀਜ਼ਾਂ ਨੂੰ ਅਚੀਵ ਵੀ ਕਰ ਲੈਂਦੇ ਆ ਤਾਂ ਇਹ ਜਿਹੜੀ ਫੋਕਸਿੰਗ ਪਾਵਰ ਹੈ ਇਹ ਜਿਹੜੀ ਕੇਂਦਰਤਾ ਇਹ ਆਪਾਂ ਨੂੰ ਗੇਮਸ ਦੇ ਵਿੱਚੋਂ ਮਿਲਦੀ ਹੈ ਛੇਵਾਂ ਅਰਥ ਭਰਪੂਰ ਖੇਡਣਾ ਵੀ ਅਰਥ ਭਰਪੂਰ ਹੁੰਦਾ ਅਰਥ ਬੇਸਲੈਸ ਥੋੜਾ ਨਾ ਹੁੰਦਾ ਖੇਡਣਾ ਖੇਡ ਦੇ ਵਿੱਚ ਬਹੁਤ ਸਾਰੀਆਂ ਚੈਸ ਖੇਡਦੇ ਆਪਾਂ ਉਹਦੇ ਵਿੱਚ ਆਪਣੇ ਮਾਇੰਡ ਦੀ ਡਿਵੈਲਪਮੈਂਟ ਹੁੰਦੀ ਹੈ ਕੋਈ ਵੀ ਗੇਮ ਲਗਾ ਲਓ ਭੱਜ ਰਹੇ ਤਾਂ ਉਹਦੇ ਵਿੱਚ ਆਪਣੀ ਫਿਜ਼ੀਕਲ ਡਿਵੈਲਪਮੈਂਟ ਹੁੰਦੀ ਹੈ ਤਾਂ ਖੇਡਣਾ ਕਦੇ ਵੀ ਨੈਗੇਟਿਵ ਨਹੀਂ ਹੁੰਦਾ ਅਰਥ ਬੇਅਰਥਾ ਨਹੀਂ ਹੁੰਦਾ ਉਹਦੇ ਵਿੱਚ ਕੁਛ ਨਾ ਕੁਛ ਜਿਹੜੇ ਮੀਨਿੰਗ ਵਾਲੇ ਪੁਆਇੰਟਸ ਨਿਕਲਦੇ ਹੀ ਨਿਕਲਦੇ ਨੈਕਸਟ ਸਮਾਜਿਕ ਤੇ ਅੰਤਰ ਕਿਰਿਆਸ਼ੀਲਤਾ ਦੇਖੋ ਜਿਹੜੇ ਖੇਡ ਆ ਉਹ ਕੀ ਹੈ ਸਮਾਜਿਕ ਤੇ ਅੰਤਰ ਕਿਰਿਆਸ਼ੀਲ ਹੈ ਮਤਲਬ ਆਪਾਂ ਸਮਾਜ ਦੇ ਵਿੱਚ ਰਹਿਣਾ ਸਿੱਖਦੇ ਹਾਂ ਜਦੋਂ ਆਪਾਂ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਦੇ ਹਾਂ ਉਸ ਤੋਂ ਇਲਾਵਾ ਕਿਸ ਤਰ੍ਹਾਂ ਅੰਤਰ ਕਿਰਿਆਵਾਂ ਕਰਨੀਆਂ ਅੰਤਰ ਕਿਰਿਆਵਾਂ ਕੀ ਹੁੰਦੀਆਂ ਆਪਣੇ ਅੰਦਰੋਂ ਇੱਕ ਆਵਾਜ਼ ਆਉਂਦੀ ਹੈ ਗੇਮ ਸਪਿਰਿਟ ਦੇ ਵਿੱਚ ਆਪਾਂ ਅੰਦਰੋਂ ਸੋਚਦੇ ਹਾਂ ਵੀ ਆਪਾਂ ਚੀਜ਼ਾਂ ਨੂੰ ਕਿਵੇਂ ਕਰਨਾ ਤਾਂ ਸਮਾਜ ਦੇ ਵਿੱਚ ਕਿਵੇਂ ਵਿਚਰਨਾ ਤੇ ਅੰਤਰ ਕਿਰਿਆਸ਼ੀਲਤਾ ਨੂੰ ਕਿਵੇਂ ਫੋਲੋ ਕਰਨਾ ਇਹ ਵੀ ਆਪਾਂ ਜਿਹੜੀ ਹੈਗੀ ਹੈ ਖੇਡ ਦਾ ਇੱਕ ਬਹੁਤ ਵੱਡਾ ਗੁਣ ਮੰਨਿਆ ਜਾਂਦਾ ਨੈਕਸਟ ਹੈ ਸਵੈ ਇੱਛਕ ਦੇਖੋ ਖੇਡ ਜਿਹੜੀ ਹੈ ਉਹ ਆਪਣੀ ਸਵੈ ਇੱਛਾ ਤੇ ਨਿਰਭਰ ਕਰਦੀ ਹੈ ਕੋਈ ਆਪਾਂ ਨੂੰ ਫੋਰਸਫੁਲੀ ਤਾਂ ਨਹੀਂ ਕਹਿੰਦਾ ਵੀ ਖੇਡਣਾ ਇਹ ਬੱਚੇ ਦੀ ਕੀ ਹੈ ਸਵੈ ਇੱਛਕ ਪਰਸਨੈਲਿਟੀ ਨੂੰ ਡਿਵੈਲਪ ਕਰਦੀ ਹੈ ਜਦੋਂ ਆਪਾਂ ਨੂੰ ਆਪਣੀ ਸਵੈ ਇੱਛਾ ਆਪਣੀਆਂ ਇਨਰ ਪਰਸਨੈਲਿਟੀਜ਼ ਕੀ ਕਹਿੰਦੀ ਆਪਣੇ ਅੰਦਰੋਂ ਕੀ ਆਵਾਜ਼ ਆਉਂਦੀ ਹੈ ਜਦੋਂ ਆਪਾਂ ਉਹ ਚੀਜ਼ਾਂ ਨੂੰ ਸਮਝਣ ਲੱਗਦੇ ਹਾਂ ਤਾਂ ਉਹ ਆਪਾਂ ਸਮਾਜ ਦੇ ਵਿੱਚ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਚੀਜ਼ਾਂ ਨੂੰ ਅਪਲਾਈ ਕਰ ਸਕਦੇ ਹਾਂ ਤਾਂ ਇਹਨੂੰ ਆਪਾਂ ਕੀ ਕਹਿ ਸਕਦੇ ਸਵੈ ਇੱਛੁਕ ਹੈ ਖੇਡ ਇਹਦੇ ਤੇ ਆਪਾਂ ਨੂੰ ਕੋਈ ਪ੍ਰੈਸ਼ਰਾਈਜ਼ ਨਹੀਂ ਕਰਦਾ ਵੀ ਤੁਸੀਂ ਇਹ ਗੇਮ ਨੂੰ ਖੇਡਣਾ ਇਹ ਆਪਾਂ ਖੁਦ ਦੇ ਆਨੰਦ ਲਈ ਖੁਦ ਦੀਆਂ ਪ੍ਰਤੀਕਿਰਿਆਵਾਂ ਨੂੰ ਬਾਹਰ ਕੱਢਣ ਲਈ ਆਪਾਂ ਇਸ ਚੀਜ਼ਾਂ ਦੇ ਵਿੱਚ ਪਾਰਟਿਸਪੇਟ ਕਰਦੇ ਹਾਂ ਨੈਕਸਟ ਇਜ਼ ਪਰੰਪਰਾਵਾਂ ਤੇ ਪ੍ਰਭਾਵਿਤ ਪਰੰਪਰਾਵਾਂ ਦਾ ਪ੍ਰਭਾਵ ਕਹਿ ਸਕਦੇ ਹੋ ਹੁਣ ਦੇਖੋ ਜਿਹੜੀਆਂ ਆਪਣੀਆਂ ਖੇਡਾਂ ਇਹਨਾਂ ਦੇ ਵਿੱਚ ਆਪਣੀਆਂ ਟ੍ਰੈਡੀਸ਼ਨਲ ਵੈਲਿਊਜ਼ ਬਹੁਤ ਪਾਈਆਂ ਜਾਂਦੀਆਂ ਬਹੁਤ ਸਾਰੀਆਂ ਖੇਡਾਂ ਲਾਈਕ ਖੋ ਖੋ ਹੋਈ ਲੁਕਣ ਮਿੱਚੀ ਜਿਹੜੇ ਬੱਚੇ ਖੇਡਦੇ ਸੀ ਇਹ ਸਾਰੇ ਆਪਣੇ ਟ੍ਰੈਡੀਸ਼ਨ ਤੇ ਆਧਾਰਿਤ ਹੈ ਆਪਣੀਆਂ ਪਰੰਪਰਾਵਾਂ ਤੇ ਆਧਾਰਿਤ ਹੈ ਤਾਂ ਜਦੋਂ ਆਪਾਂ ਖੇਡਾਂ ਖੇਡਦੇ ਹਾਂ ਤਾਂ ਉਹਦੇ ਨਾਲ ਕੀ ਹੈ ਬੱਚਾ ਜਿਹੜੀਆਂ ਟ੍ਰੈਡੀਸ਼ਨਲ ਚੀਜ਼ਾਂ ਕੀ ਸੀ ਟ੍ਰੈਡੀਸ਼ਨਲ ਆਪਣੇ ਕਲਚਰ ਕੀ ਸੀ ਉਹਦੇ ਆਪਣੀ ਜ਼ਿੰਦਗੀ ਦੇ ਉੱਤੇ ਕੀ ਪ੍ਰਭਾਵ ਪਾਉਂਦੇ ਹੈ ਤਾਂ ਉਹਨਾਂ ਚੀਜ਼ਾਂ ਬਾਰੇ ਵੀ ਬੱਚਿਆਂ ਨੂੰ ਕਾਫੀ ਜ਼ਿਆਦਾ ਗਿਆਨ ਜਿਹੜਾ ਉਹ ਪ੍ਰਾਪਤ ਹੁੰਦਾ ਨੈਕਸਟ ਪੁਆਇੰਟ ਇਜ਼ ਵਿਭਿੰਨਤਾ
ਬਈ ਹੁਣ ਖੇਡਾਂ ਨੂੰ ਖੇਡਣ ਵਾਲੇ ਬੱਚਿਆਂ ਦੇ ਵਿੱਚ ਵਿਭਿੰਨਤਾ ਪਾਈ ਜਾਂਦੀ ਹੈ। ਹਰੇਕ ਬੱਚਾ ਜਿਹੜਾ ਹੈਗਾ ਦੂਸਰੇ ਬੱਚੇ ਨਾਲੋਂ ਵੱਖਰਾ ਹੈ। ਆਪਾਂ ਕਦੇ ਵੀ ਦੋ ਬੱਚਿਆਂ ਨੂੰ ਸੇਮ ਕੈਟਾਗਰੀ ਦੇ ਵਿੱਚ ਨਹੀਂ ਰਹਿ ਸਕਦੇ। ਹਰੇਕ ਬੱਚੇ ਦੇ ਵਿੱਚ ਕੋਈ ਬੱਚਾ ਕਿਸੇ ਗੇਮ ਦੇ ਵਿੱਚ ਪਾਰਟੀਸਪੇਟ ਕਰਨ ਦੇ ਵਿੱਚ ਅੱਗੇ ਜਾਊਗਾ, ਕੋਈ ਕਿਸੇ ਦੇ ਵਿੱਚ। ਤਾਂ ਕਦੇ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਦੋਨਾਂ ਦੀ ਸਿਮਿਲੈਰਿਟੀਜ਼ ਆਪਾਂ ਨੂੰ ਦੇਖਣ ਨੂੰ ਮਿਲਣ ਜਾਂ ਉਹਨਾਂ ਦੇ ਵਿੱਚ ਡਿਫਰੈਂਸਿਸ ਜਿਹੜੇ ਹੋਣਗੇ ਉਹ ਹਮੇਸ਼ਾ ਖੇਡ ਦੇ ਵਿੱਚੋਂ ਨਿਕਲ ਕੇ ਬਾਹਰ ਆਉਂਦੇ ਆ। ਨੈਕਸਟ ਇਜ਼ ਲਾਸਟ ਹੈਗਾ ਉਮਰ ਨਾਲ ਕਿਰਿਆਵਾਂ ਦਾ ਘਟਣਾ। ਉਮਰ ਨਾਲ ਕਿਰਿਆਵਾਂ ਦਾ ਘਟਣਾ ਤੋਂ ਕੀ ਮਤਲਬ ਹੈ ਬਈ? ਦੇਖੋ ਜਦੋਂ ਆਪਾਂ ਬੱਚੇ ਹੁੰਦੇ ਆ ਉਦੋਂ ਆਪਾਂ ਬਹੁਤ ਇੰਥਿਊਐਜ਼ਮ ਨਾਲ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਦੇ ਆ, ਬੜਾ ਹੀ ਆਪਣੇ ਚ ਐਨਰਜੀ ਹੁੰਦੀ ਹੈ, ਬੜਾ ਹੀ ਖੇਡਣ ਪ੍ਰਤੀ ਉਤਸ਼ਾਹ ਹੁੰਦਾ। ਲੇਕਿਨ ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਰਹਿੰਦੀ ਆ, ਆਪਾਂ ਵੱਡੇ ਹੁੰਦੇ ਜਾਂਦੇ ਆ, ਤਾਂ ਆਪਾਂ ਖੇਡਾਂ ਦੇ ਵਿੱਚ ਜਿਹੜੀ ਆਪਣੀ ਕਿਰਿਆਸ਼ੀਲਤਾ ਉਹ ਘੱਟ ਜਾਂਦੀ ਹੈ, ਸਮਾਂ ਵੀ ਘੱਟ ਹੁੰਦਾ, ਆਪਣੇ ਰੁਝੇਵਿਆਂ ਦੇ ਵਿੱਚ ਆਪਾਂ ਰੁੱਝ ਜਾਂਦੇ ਆ, ਠੀਕ ਹੈ ਨਾ। ਤਾਂ ਇਸ ਕਰਕੇ ਜਿਹੜਾ ਹੈਗਾ ਆਪਾਂ ਖੇਡਾਂ ਦੇ ਵਿੱਚ ਭਾਗ ਨਹੀਂ ਲੈ ਪਾਉਂਦੇ। ਹੁਣ ਜੇ ਆਪਾਂ ਦੇਖੀਏ 14-15 ਸਾਲ ਦਾ ਬੱਚਾ ਹੋ ਜਾਂਦਾ ਹੈਗਾ, ਕਿਸ਼ੋਰ ਅਵਸਥਾ ਵਿੱਚ ਚਲਾ ਜਾਂਦਾ, ਉਹ ਵੀ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਨਾ ਘੱਟ ਕਰ ਜਾਂਦਾ, ਕਿਉਂਕਿ ਉਹ ਦਿਨ ਵਿੱਚ ਆਪਣੇ ਸੁਪਨੇ ਬੁਣਨ ਲੱਗ ਜਾਣਾ, ਲਾਈਕ ਸੁੱਤੇ ਪਏ ਦਿਨ ਵਿੱਚ ਪਏ ਪਈ ਕਿਸੇ ਹੋਰ ਕਿਰਿਆਵਾਂ ਦੇ ਵਿੱਚ, ਹਨਾ, ਕਿਵੇਂ ਮਤਲਬ ਮੈਂ ਕਿਵੇਂ ਦਾ ਦਿਖ ਰਿਹਾ ਜਾਂ ਕਿਵੇਂ ਕਿਸੇ ਨਾਲ ਗੱਲ ਕਰ ਰਿਹਾ। ਤਾਂ ਖੇਡਾਂ ਵਿੱਚ ਉਹਨਾਂ ਦੀ ਰੁਚੀ ਘੱਟ ਕੇ ਆਪਦੇ ਵਿੱਚ ਜਿਹੜੀ ਬੱਚੇ ਦੀ ਰੁਚੀ ਹੈ ਉਹਦਾ ਵਿਕਾਸ ਕਿਸ਼ੋਰ ਅਵਸਥਾ ਵਿੱਚ ਆਉਣਾ ਸ਼ੁਰੂ ਹੋ ਜਾਂਦਾ। ਤਾਂ ਸਮੇਂ ਦੀ ਵੀ ਘਾਟ ਹੋ ਜਾਂਦੀ ਹੈ, ਕਿਰਿਆਵਾਂ ਦੀ ਵੀ ਘਾਟ ਹੋ ਜਾਂਦੀ ਹੈ, ਤਾਂ ਉਸ ਅਵਸਥਾ ਦੇ ਵਿੱਚ ਆ ਕੇ ਬੱਚੇ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਨਾ ਜਿਹੜਾ ਹੈਗਾ ਉਹ ਘਟਾ ਦਿੰਦੇ ਆ। ਤਾਂ ਅੱਜ ਦੇ ਵਿੱਚ ਆਪਾਂ ਵੀਡੀਓ ਦੇ ਵਿੱਚ ਇੰਨੇ ਟੋਪਿਕ ਕਵਰ ਕਰਾਂਗੇ, ਨੈਕਸਟ ਵੀਡੀਓ ਦੇ ਵਿੱਚ ਆਪਾਂ ਅਗਲਾ ਟੋਪਿਕ ਕਵਰ ਕਰਾਂਗੇ।